ਆਕਾਸ਼ ਬੱਲ ਸੱਠੇ ਆਲਾ ਵੀ ਹਾਏ ਦਰਦ ਦਿਲਾਂ ਦੇ ਲਿਖਦਾ ਏ। ਪਰਦੇਸਾਂ ਤੋਂ ਵਤਨਾਂ ਦਾ ਹੁਣ ਲੰਬਾ ਪੈਂਡਾ ਦਿਸਦਾ ਏ। ਗਿਲ ਖਾਸ ਬਣਨ ਲਈ ਛੱਡਿਆ ਸੀ ਮੇਰਾ ਸੋਹਣਾ ਦੇਸ਼ ਪੰਜਾਬੀਆ। ਪਹਿਲਾਂ ਸੁਪਨਾ ਸੀ ਪਰਦੇਸਾਂ ਦਾ ਹੁਣ ਪਿੰਡ ਨੂੰ ਮੁੜਨਾ ਖਾਬਿਆ। ਹੁਣ ਕੱਲੇ ਬੈਠੇ ਸੋਚਦੇ ਆ ਕੀ ਕਰਨਾ ਸ਼ਾਨ ਬਨੋਟੀ ਦਾ।